ਹੋਣੀ ਆ। ਹਾਂਜੀ ਮਾਰਸ਼ਲ ਆਪਣੇ ਭਲਵਾਨ ਸਾਹਿਬ ਜਾ ਰਹੇ ਨੇ ਤੇ ਆਪਣੇ ਜੱਟ ਸਾਹਿਬ ਰਵਾਨਾ ਹੋ ਰਹੇ ਨੇ। ਲੇਕਿਨ ਮੈਨੂੰ ਲੱਗਦਾ ਟ੍ਰੇਨ ਵਾਲਾ ਬੰਦਾ ਨਾ ਗੇਅਰ ਨਹੀਂ ਪਾ ਰਿਹਾ ਚੌਥਾ। ਮੈਨੂੰ ਵੀ ਇਹੀ ਲੱਗਦਾ ਸਾਲਾ ਪਤੰਦਰ ਪਤਾ ਨਹੀਂ ਕਿੱਥੇ ਰਹਿ ਗਿਆ। ਮੈਂ ਉਹਨੂੰ ਫੋਨ ਕੀਤਾ ਵਾ, ਕਹਿੰਦਾ ਮੈਂ 6ਵੇਂ ਗੇਅਰ ਦੇ ਵਿੱਚ ਆ ਰਿਹਾ ਵਾਂ ਤੇ ਹੈਦਰਾਬਾਦ ਗੱਡੀ ਪਹੁੰਚੀ ਆ ਤੇ ਮੈਨੂੰ ਵੀ ਲੱਗਦਾ ਕਿ 7 ਵਜੇ ਤੋਂ ਪਹਿਲਾਂ ਪਹੁੰਚੀ। आप जाने के बाद वापसी आओगे क्या? ओए मेहरबानी यार देख तू वापसी लगा भाई। नहीं आना। अचानक कब जा रहे हैं? ओफो हाथ छोड़ो पहले, हाथ छोड़ो शालिद साहब। साहब भाई भाई ओ भाई आओ तो दे दो यार। ये भी ले लो ओ भाई ओए नु बेटा यार बिस्मिल्लाह हर गुरु खाचे जा आप अभी जा रहे हो ना, वापस नहीं आना लौट के। ओके वापस नहीं आना। ओके इस मंथ में नहीं आऊंगा, फिर कौन से मंथ में आना? नेक्स्ट मंथ आऊंगा। नहीं आना। ਨੈਕਸਟ ਮੰਥ ਬੜੇ ਦਿਨ ਰਹਿ ਗਏ ਆ। ਅੱਜ 24 ਤਰੀਕ ਹੋ ਗਈ, 6 ਦਿਨ ਰਹਿ ਗਏ। ਤੂੰ 6 ਦਿਨ ਤੋਂ ਸਾਡੇ ਪਿੱਛੇ ਬਸ ਠੀਕ ਆ।